सतगुरु की चोण बड़ी कमाल दी है, क्योंकि महाराज ने निवेकला कार्ज करना, चोण बड़ी कमाल दी कीती। सारियां तो पहला सतगुरु ने दया नू प्रगट किया। दया उस धरती तो आई जिहड़ी लाहौर की धरती है, जिथे केवल कहर ही हुंदा है, जिहदे बारे पावन गुरबाणी विच कह दिता गया, लाहौर शहर कहर जहर सवा पैर, भाव कहर ही है। उत्थे कदे दया ना दी चीज़ ही कोई नहीं। जिथे गुरु अर्जन साहब महाराज नू तत्ती तवी ते बिठाया गया होवे, उस तो बाद भी सिखां दे सिरां दे मुल पाए गए होण, उस लाहौर दे विचों सतगुरु ने दया नू प्रगट किया है। दूसरी आवाज़ ते धर्म आया। धर्म आउंदा हस्तनापुर की धरती तो, जो दिल्ली दे बिल्कुल नेड़े है। हस्तनापुर की धरती वो है जिस तखत की खातर कौरवां ते पांडवां की जंग होई। इस जंग दे विच पावन गुरबाणी अनुसार 12 जोजन छत्र चले था, दे ही गिरजन खाई। इन्नी लंबी फौज जिहड़ी सी वह मारी गई, जिहदे विच बाद विच कोई लोथां चुकन वाला भी बाकी नहीं बचिया। ते जे दिल्ली की गल करिए, ते दिल्ली जिहड़ी है वह राजनीति दा धुरा रही है। राजनीति की खातर उत्थे बहुत सारे कतल हुंदे रहे। औरंगजेब ने समद वर्गे फकीर नहीं बख्शे, अपना परिवार नहीं बख्शिया। तो जिथे कदे धर्म की गल ही कोई नहीं हुंदी, सतगुरु ने उत्थों धर्म नूं प्रगट किया। तीसरी आवाज़ ते सतगुरु दे कोल हिम्मत आई है। हिम्मत आउंदी है जगन्नाथपुरी की धरती तो, जिस जगन्नाथ दे विच गुरु नानक साहब जी ने जाके कहा सी, गगन मैं थाल रव चंद दीपक बणै। जिथे सतगुरु ने पावन बचन उचारिया सी, उत्थों हिम्मत आउंदी है। ते जगन्नाथपुरी की धरती दे बारे पुरातन गथावां दे मुताबक, भारतीय मिथिहास दे मुताबक मन्निया जांदा है, राजे नूं सुपना आया कि तू भगवान की मूर्ति बना। हालांकि सिखां दा साडा कोई मूर्ति दे नाल संबंध नहीं, सुपना आया मूर्ति बना। उन्हें विश्वकर्मा नूं कहा भगवान की वड्डी मूर्ति बना दे। उन्हें बनाउणी शुरू कीती, शर्त रखी जिन्ना चिर बानी जांदी उन्ना चिर तू इहनू वेखण वास्ते नहीं आउणा। राजा मन गया, पर जदों 10 दिन दे करीब समा जिहड़ा बतीत हो गया, राजा उतावला हो गया, कहिंदा वेखणा ते चाहीदा किन्नी क बणी है कि नहीं बणी। जदों राजा वेखण वास्ते गया ते उस वेले मन्निया गया, कहिंदे उहदियां बाहवां ते लत्तां बानियां बाकी है, धड़ ते सिर जिहड़ा उह बण चुका है। विश्वकर्मा जिहड़ा छड के विचे दौड़ गया, कहिंदा तू अपना करार तोड़िया है, तू विचे वेखण वास्ते आ गया। ਕਿਹਾ ਜਾਂਦਾ ਹੈ ਕਿ ਅੱਜ ਵੀ ਉੱਥੇ ਪਈ ਹੋਈ ਮੂਰਤੀ ਬਾਹਾਂ ਤੋਂ ਬਿਨਾਂ ਹੈ, ਅੱਜ ਵੀ ਉੱਥੇ ਪਈ ਹੋਈ ਮੂਰਤੀ ਲੱਤਾਂ ਤੋਂ ਬਿਨਾਂ ਹੈ, ਲੋਕ ਉਹਦੀ ਪੂਜਾ ਕਰਦੇ ਨੇ। ਅਤੇ ਇੱਕ ਗੱਲ ਸਤਿਗੁਰੂ ਦੱਸਣਾ ਚਾਹੁੰਦੇ ਨੇ, ਜਿਹੜੇ ਲੋਕ ਬਾਹਾਂ ਤੋਂ ਬਿਨਾਂ ਵਾਲੇ ਭਗਵਾਨ ਨੂੰ ਪੂਜਦੇ ਹੋਣ, ਉਹਨਾਂ ਵਿੱਚ ਹਿੰਮਤ ਕਿੱਥੋਂ ਹੋ ਸਕਦੀ ਹੈ? ਕਿਉਂਕਿ ਹਿੰਮਤ ਬਾਹਾਂ ਦਾ ਪ੍ਰਤੀਕ ਹੁੰਦੀ ਹੈ। ਬਾਬਾ ਨੱਥਾ ਅਤੇ ਅਬਦੁੱਲਾ ਜੀ ਗੁਰੂ ਹਰਗੋਬਿੰਦ ਸਾਹਿਬ ਦੇ ਸਾਹਮਣੇ ਖਲੋ ਕੇ ਗਾਉਂਦੇ ਪਏ ਸਨ, ਹਿੰਮਤ ਬਾਹਾਂ ਕੋਟ ਗੜ ਦਰਵਾਜ਼ਾ ਬਲਖ ਬਖੀਰ ਦੀ, ਭਾਵ ਬਾਹਾਂ ਦੀ ਹਿੰਮਤ ਦਾ ਪ੍ਰਤੀਕ ਹੈ। ਅਤੇ ਲੋਕ ਬਾਹਾਂ ਤੋਂ ਬਿਨਾਂ ਵਾਲਾ ਭਗਵਾਨ ਪੂਜਦੇ ਹੈ। ਸਤਿਗੁਰੂ ਕਹਿੰਦੇ ਜਿੱਥੇ ਲੋਕ ਕਾਇਰ ਹੋ ਚੁੱਕੇ ਹੈ, ਉੱਥੋਂ ਗੁਰੂ ਗੋਬਿੰਦ ਸਿੰਘ ਨੇ ਹਿੰਮਤ ਨੂੰ ਪ੍ਰਗਟ ਕੀਤਾ ਹੈ। ਮੌਕਮ ਆਉਂਦਾ ਚੌਥੀ ਆਵਾਜ਼ ਦੇ ਉੱਪਰ। ਮੌਕਮ ਦਾ ਭਾਵ ਹੁੰਦਾ ਸਿਰੜ, ਦ੍ਰਿੜਤਾ। ਅਤੇ ਕਿੱਥੋਂ ਆਉਂਦਾ? ਦੁਆਰਕਾ ਦੀ ਧਰਤੀ ਤੋਂ, ਅੱਜ ਕੱਲ੍ਹ ਗੁਜਰਾਤ ਦੇ ਵਿੱਚ। ਉਹ ਦੁਆਰਕਾ ਜਿਹੜੀ ਜਾਦਵਾਂ ਦੀ ਰਾਜਧਾਨੀ ਰਹੀ ਹੈ, ਮੰਨਿਆ ਗਿਆ। ਕਹਿਣ ਲੱਗੇ ਜਦੋਂ ਵਾਰ ਵਾਰ ਜਰਾਸੰਧ ਹਮਲੇ ਕਰਦਾ ਅਤੇ ਸ਼੍ਰੀ ਕ੍ਰਿਸ਼ਨ ਜੰਗ ਦਾ ਮੈਦਾਨ ਛੱਡ ਕੇ ਦੌੜ ਗਏ, ਲੋਕਾਂ ਨੇ ਉਸ ਵੇਲੇ ਉਹਨਾਂ ਦਾ ਮੰਦਰ ਬਣਾਇਆ ਜਿਹਦਾ ਨਾਮ ਹੀ ਰੱਖਿਆ ਗਿਆ ਰਣ ਛੋੜ ਮੰਦਰ। ਅਤੇ ਸਤਿਗੁਰੂ ਕਹਿੰਦੇ ਨੇ ਜਿਹੜੇ ਲੋਕ ਰਣ ਛੋੜ ਮੰਦਰ ਦੀ ਪੂਜਾ ਕਰਦੇ ਹੋਣ, ਉਹਨਾਂ ਦੇ ਵਿੱਚ ਦ੍ਰਿੜਤਾ ਕਿੱਥੋਂ ਆ ਸਕਦੀ? ਇਸੇ ਕਰਕੇ ਰਾਜਪੂਤ ਰਾਜੇ ਜਿਹੜੇ ਸਨ, ਭਖਿਆ ਹੋਇਆ ਜੰਗ ਦਾ ਮੈਦਾਨ ਛੱਡ ਕੇ ਦੌੜ ਜਾਇਆ ਕਰਦੇ ਸੀ। ਸਤਿਗੁਰੂ ਕਹਿੰਦੇ ਮੈਂ ਦੌੜਨ ਵਾਲੇ ਨਹੀਂ ਬਣਾਉਣੇ, ਮੈਂ ਖੜਨ ਵਾਲੇ ਬਣਾ ਦਿਆਂਗਾ। ਇਹ ਜੰਗ ਦੇ ਮੈਦਾਨ ਵਿੱਚ ਪੁਰਜਾ ਤਾਂ ਹੋ ਸਕਦੇ ਹੈ, ਪਰ ਜੰਗ ਦਾ ਮੈਦਾਨ ਛੱਡ ਕੇ ਨਹੀਂ ਦੌੜਨਗੇ। ਰਣ ਛੋੜ ਦੀ ਧਰਤੀ ਤੋਂ ਸਤਿਗੁਰੂ ਨੇ ਮੌਕਮ ਦ੍ਰਿੜਤਾ ਨੂੰ ਜਿਹੜਾ ਪ੍ਰਗਟ ਕੀਤਾ। ਅਤੇ ਪੰਜਵੀਂ ਆਵਾਜ਼ ਦੇ ਉੱਪਰ ਸਤਿਗੁਰੂ ਦੇ ਕੋਲ ਸਾਹਿਬ ਆਇਆ। ਸਾਹਿਬ ਬਿਦਰ ਦੀ ਧਰਤੀ ਤੋਂ ਆਇਆ। ਮਹਾਂਭਾਰਤ ਦੇ ਵਿੱਚ ਬਿਦਰ ਉਦਾਸੀ ਪੁੱਤਰ ਹੋਣ ਕਰਕੇ ਉਹਦੀ ਕੋਈ ਇੱਜ਼ਤ ਨਹੀਂ ਹੋ ਸਕੀ, ਉਹਨੂੰ ਰਾਜ ਨਹੀਂ ਮਿਲ ਸਕਿਆ। ਸਤਿਗੁਰੂ ਕਹਿੰਦੇ ਜਿਹੜੇ ਮੈਂ ਤਾਂ ਕਰਨ ਹੀ ਇਹੋ ਕੁਝ ਆਇਆ, ਜਿਹੜੇ ਨੀਵੇਂ ਹਨ ਨੀਚ ਹਨ, ਮੈਂ ਉਹਨਾਂ ਨੂੰ ਸਰਦਾਰ ਬਣਾਉਣ ਆਇਆ। ਸਤਿਗੁਰੂ ਨੇ ਉੱਥੋਂ ਸਾਹਿਬ ਪ੍ਰਗਟ ਕੀਤਾ। ਸਾਹਿਬ ਦਾ ਅਰਥ ਹੁੰਦਾ ਮਾਲਕ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ
उस वेले सामने सरबलोह का बाटा पिया है, उहदे विच निर्मल जल पाया, दो धारा खंडा फेरना शुरू किया। दो धारा खंडा मीरी ते पीरी, भगती ते शक्ति, राज ते योग का प्रतीक है। माता जीतो जी ने आण के पतासे पाए, जप जी जाप सवैये चौपई, आनंद साहब की पवित्र गुरबाणी का जाप होया। सतगुरु ने अमृत का बाटा तैयार किया, उन्हां पंजां दे मुख विच पा के ते सतगुरु ने नामकरण किया, दया सिंह, धर्म सिंह, हिम्मत सिंह, मौकम सिंह, साहिब सिंह। फिर सतगुरु गुरु गोबिंद सिंह महाराज उन्हां पंजां नूं छकाउण तों बाद एक गल कहिंदे ने, हुण इही अमृत की दात तुसीं मैनूं वी दे दिओ। ਉਹ ਮੰਨ ਲਓ ਉਹ ਤੇ ਹੱਥ ਜੋੜ ਕੇ ਕਹਿ ਰਹੇ ਸਨ, ਜਿਨ੍ਹਾਂ ਨੂੰ ਕੋਈ ਮੰਦਰ ਵਿੱਚ ਨਹੀਂ ਸੀ ਜਾਣ ਦਿੰਦਾ, ਜਿਨ੍ਹਾਂ ਨੂੰ ਖੂਹਾਂ ਤੋਂ ਕੋਈ ਪਾਣੀ ਨਹੀਂ ਸੀ ਭਰਨ ਦਿੰਦਾ, ਜਿਨ੍ਹਾਂ ਨੂੰ ਨੀਚ ਨੀਚ ਕਹਿ ਕੇ ਦੁਰਕਾਰਿਆ ਜਾਂਦਾ ਸੀ, ਗੁਰੂ ਗੋਬਿੰਦ ਸਿੰਘ ਉਹਨਾਂ ਦੇ ਸਨਮੁਖ ਹੋ ਕੇ ਕਹਿ ਰਹੇ ਹੁਣ ਇਹ ਅੰਮ੍ਰਿਤ ਦੀ ਦਾਤ ਮੈਨੂੰ ਦੇ ਦਿਓ। ਉਹ ਤੇ ਹੱਥ ਜੋੜ ਕੇ ਕਹਿੰਦੇ ਪਏ ਸਨ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਾਈਆਂ ਮੇਰਾ, ਮਾਥੇ ਛਤਰ ਧਰੇ ਗੁਰੂ ਗੋਬਿੰਦ ਸਿੰਘ, ਇਹ ਤੁਹਾਡੇ ਤੋਂ ਇਲਾਵਾ ਹੋਰ ਕੌਣ ਕਰ ਸਕਦਾ ਹੈ। ਉਹਨਾਂ ਪੰਜਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਇਆ। ਫਿਰ ਸਤਿਗੁਰੂ ਨੇ ਕਿਹਾ, ਤੁਸੀਂ ਅੱਜ ਤੋਂ ਖਾਲਸੇ ਹੋ ਗਏ ਹੋ। ਖਾਲਸੇ ਦਾ ਭਾਵ ਹੁੰਦਾ ਹੈ ਉਹ ਜ਼ਮੀਨ ਜਿਹੜੀ ਸਿੱਧੀ ਬਾਦਸ਼ਾਹ ਦੇ ਅਧੀਨ ਹੁੰਦੀ, ਜਿਹਦੇ 'ਤੇ ਕਿਸੇ ਪ੍ਰਕਾਰ ਦਾ ਕੋਈ ਟੈਕਸ ਨਹੀਂ ਹੁੰਦਾ। ਸਤਿਗੁਰੂ ਨੇ ਉਹਨਾਂ ਨੂੰ ਖਾਲਸੇ ਬਣਾ ਦਿੱਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਇਹ ਖਾਲਸਾ ਮੇਰਾ ਰੂਪ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਅਤੇ ਇੰਨੀ ਬਖਸ਼ਿਸ਼ ਕਰ ਦਿੱਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਕਹਿੰਦੇ ਮੈਂ ਵੀ ਇਸ ਖਾਲਸੇ ਦੀ ਕਿਰਪਾ ਦੇ ਨਾਲ ਸਜਿਆ ਹਾਂ, ਨਹੀਂ ਤਾਂ ਮੈਨੂੰ ਗਰੀਬ ਨੂੰ ਕੌਣ ਜਾਣਦਾ ਹੈ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੌਸੋ ਗਰੀਬ ਕਰੋੜ ਭਰੇ।